सत श्री अकाल जी सारिਆਂ ਨੂੰ। सो बिट ऑफ हैड्स अप ਤੇ ਇਸ ਵੀਕ ਜੋ ਇਵੈਂਟਸ ਹੋ ਰਹੇ ਆ ਇਹ ਅਗਲਾ ਵੀਕ ਆਉਣ ਵਾਲਾ ਬਹੁਤ ਬਿਜ਼ੀ ਵੀਕ ਆ। ਸੋ ਨਾਟ ਜਸਟ ਇਨ ਟਰਮਸ ਆਫ ਮਾਰਕੀਟ ਵਿੱਚ ਕੀ ਹੋ ਰਿਹਾ, ਪਰ ਬਹੁਤ ਸਾਰੀਆਂ ਕੰਪਨੀਆਂ ਨਵੀਂ ਚੀਜ਼ਾਂ ਕਰ ਰਹੀਆਂ ਆ, ਬਹੁਤ ਸਾਰੀਆਂ IPOs ਹੋ ਰਹੇ ਆ। ਬਿਕੋਜ਼ ਨੋਰਮਲੀ ਇਹ ਜਿਹੜਾ ਸੀਜ਼ਨ ਹੁੰਦਾ, ਜਿਹੜਾ ਆਹ ਮਹੀਨਾ ਹੁੰਦਾ, ਇਹ IPOs ਲਈ ਬਹੁਤ ਬਿਜ਼ੀ ਹੋ ਜਾਂਦਾ ਆ। ਦ ਸਿੰਪਲ ਰੀਜ਼ਨ ਇਜ਼ ਜਿਹੜੀ ਮਾਰਕੀਟ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਜਿਹੜੀਆਂ ਇਨਵੈਸਟਮੈਂਟਸ ਆ ਹੁਣ ਇਹ ਅਗਲੇ 2-3 ਮਹੀਨੇ ਦੇ ਵਿੱਚ ਸਾਰਿਆਂ ਨੂੰ ਜ਼ਿਆਦਾ ਇਨਵੈਸਟਮੈਂਟਸ ਆਉਣੀਆਂ। ਈਵਨ 4-5 ਮਹੀਨੇ ਫੈਬਰਰੀ तक they continues to grow। ਸੋ ਜਿਹੜੇ ਪਹਿਲਾ ਇਵੈਂਟ ਹੋਣਾ 15 ਤਰੀਕ ਨੂੰ ਬਿਫੋਰ ਆਪਾਂ ਇਹ ਵੀਡੀਓ ਕਵਰ ਕਰੀਏ, ਜਿਹੜੀ ਇਹ ਫੁੱਲ ਵੀਡੀਓ ਆ ਦੇਖਣੀ ਆ ਤਾਂ ਤੁਸੀਂ YouTube ਤੇ Facebook ਤੇ ਜਾ ਸਕਦੇ ਆ, Facebook ਪੇਜ ਦੇ ਉੱਤੇ ਤੇ YouTube ਦੇ ਉੱਤੇ, ਬਿਕੋਜ਼ TikTok ਦੇ ਉੱਤੇ ਮੈਂ 3 ਮਿੰਟ ਦੀ ਹੀ ਵੀਡੀਓ ਲੋਡ ਕਰ ਸਕਦਾ ਆ। ਸੋ ਜਿਹੜਾ ਪਹਿਲਾ 15 ਤਰੀਕ ਨੂੰ ਜਿਹੜਾ ਸਾਰਿਆਂ ਨਾਲੋਂ ਵੱਡਾ ਇਵੈਂਟ ਆ ਉਹ ਇਹੀ ਆ ਕਿ ਜਿਹੜੀ ਕੰਜ਼ਿਊਮਰ ਇੰਡੈਕਸ ਰਿਪੋਰਟ ਇੰਡੈਕਸ ਆਉਣੀ ਆ ਅਮਰੀਕਾ ਤੋਂ, ਤਾਂ ਉਹਦੇ ਨਾਲ ਜਿਹੜੀ ਮਾਰਕੀਟ ਕਾਫੀ ਮੂਵ ਹੁੰਦੀ ਆ। ਸੋ ਬੈਟਰ ਆ ਜਿਹੜੇ ਅਗਸਤ ਦੇ ਵਿੱਚ ਇਨਫਲੇਸ਼ਨ ਟ੍ਰੈਂਡ ਸੀਗੇ, ਤੁਸੀਂ ਸਾਰੇ ਉਸ ਦੇਖ ਸਕਦੇ ਆ ਕਿ ਇਨਫਲੇਸ਼ਨ ਟ੍ਰੈਂਡਸ ਕਿੱਦਾਂ ਸੀਗੇ ਅਗਸਤ ਦੇ ਵਿੱਚ ਤੇ ਉਹਦੇ ਹਿਸਾਬ ਨਾਲ ਮਾਰਕੀਟ ਕਿੱਦਾਂ ਮੂਵ ਹੋਈ ਸੀ, ਤੇ ਯੂ ਵਿਲ ਗੈਟ ਐਗਜ਼ੈਕਟਲੀ ਕਾਪੀ ਆਫ ਮਾਰਕੀਟ ਅਗੇਨ ਮੂਵਿੰਗ ਵਿਦ ਦ ਸੇਮ ਫਿਗਰਸ ਦਿਸ ਵੀਕ ਐਜ਼ ਵੈਲ। ਉਹ ਤੋਂ ਇਲਾਵਾ ਮੈਨੂਫੈਕਚਰਿੰਗ, ਜੋਬਲੈਸ ਕਲੇਮਸ ਤੇ ਹੋਰ ਵੀ ਜਿਹੜੇ ਕੰਜ਼ਿਊਮਰ ਸੈਂਟੀਮੈਂਟ ਤੇ ਹਾਈ ਪ੍ਰੋਫਾਈਲ ਰਿਟੇਲ ਰਿਪੋਰਟਸ ਆ ਉਹ ਵੀ ਕਾਫੀ ਕੱਲ ਨੈਕਸਟ ਵੀਕ ਰਿਲੀਜ਼ ਹੋਣੀਆਂ ਆ। ਸੋ ਕੀਪ ਯੋਰ ਆਈਜ਼ ਔਨ ਇਕਨੋਮਿਕ ਕੈਲੰਡਰ। ਸੋ ਇਕਨੋਮਿਕ ਕੈਲੰਡਰ ਦੇ ਉੱਤੇ ਤੁਸੀਂ ਨਿਗਾਹ ਰੱਖ ਸਕਦੇ ਆ ਅਮਰੀਕਾ, ਯੂਰਪ ਤੇ ਇੰਗਲੈਂਡ ਦੇ ਵਿੱਚ ਕੀ ਹੋ ਰਿਹਾ ਆ। ਉਹਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਇਨਫੋਰਮੇਸ਼ਨ ਮਿਲੇਗੀ ਕਿ ਤੁਸੀਂ ਆਪਣੀ ਜਿਹੜੀ ਸਟ੍ਰੈਟਜੀ ਆ ਇਸ ਵੀਕ ਦੀ ਕਿੱਦਾਂ ਰੱਖਣੀ ਆ। ਉਸ ਤੋਂ ਇਲਾਵਾ ਸਾਰਿਆਂ ਨੂੰ ਜਿਹੜਾ ਵੱਡਾ ਇਵੈਂਟ ਆ ਇਸ ਵੀਕ ਦਾ ਐਪਲ ਦਾ ਆ। 13 ਤਰੀਕ ਨੂੰ ਐਪਲ ਵਾਲੇ ਸਟ੍ਰੀਮਿੰਗ ਇਵੈਂਟ ਹੋਸਟ ਕਰ ਰਹੇ ਆ, ਜਿੱਥੇ ਉਹਨਾਂ ਨੇ ਆਪਣੇ ਨਵੇਂ ਪ੍ਰੋਡਕਟ ਲਾਂਚ ਕਰਨੇ ਆ। ਸੋ ਕੀ ਪ੍ਰੋਡਕਟਸ ਆ, ਆਈਫੋਨ 13 ਆ, iWatch 7 ਹੋ ਸਕਦੀ ਆ, ਜਾਂ ਉਸ ਤੋਂ ਇਲਾਵਾ ਕੋਈ ਹੋਰ ਵੀ ਅਨਾਉਂਸਮੈਂਟਸ ਹੋ ਸਕਦੀਆਂ, ਕਿਉਂਕਿ ਐਪਲ ਦੇ ਇਵੈਂਟ ਦੇ ਵਿੱਚ ਸਮਟਾਈਮ ਸਰਪ੍ਰਾਈਜ਼ ਵੀ ਹੁੰਦਾ ਆ, ਸਮਟਾਈਮ ਨਹੀਂ। ਪਰ ਜੇ ਸਰਪ੍ਰਾਈਜ਼ ਨਹੀਂ ਹੋਇਆ ਤਾਂ ਸਾਨੂੰ ਇਹ ਪਤਾ ਕਿ ਨੋਰਮਲੀ ਇਨਵੈਸਟਰਸ ਦੇ ਟੇਕ ਦ ਮਨੀ ਆਊਟ ਐਜ਼ ਸੂਨ ਐਜ਼ ਇਵੈਂਟ ਫਿਨਿਸ਼, ਤਾਂ ਆਪਣਾ ਪ੍ਰੋਫਿਟ ਲੈ ਲੈਂਦੇ ਆ, ਬਿਕੋਜ਼ ਉਹਨਾਂ ਨੂੰ ਲੱਗਦਾ ਕਿ ਨਹੀਂ ਇਹ ਕੰਪਨੀ ਦੇ ਕੋਲ ਇੰਨਾ ਕੋਈ ਖਾਸ ਪ੍ਰੋਡਕਟ ਸਾਨੂੰ ਇੰਪ੍ਰੈਸ ਕਰਨ ਲਈ ਨਹੀਂ ਹੈਗਾ। ਪਰ ਜੇ ਕੋਈ ਵਧੀਆ ਪ੍ਰੋਡਕਟ ਜਿੱਦਾਂ ਇਲੈਕਟ੍ਰਿਕ ਕਾਰ ਜਾਂ ਕੋਈ ਹੋਰ ਅਨਾਉਂਸਮੈਂਟ ਹੋ ਗਈ, ਇਟ ਵਿਲ ਬੀ ਕੁਆਇਟ ਗੁੱਡ। ਉਹ ਤੋਂ ਇਲਾਵਾ ਜਿਹੜੇ ਜ਼ੂਮ ਵੀਡੀਓ ਆ ਉਹਦੇ ਵੀ ਨੈਕਸਟ ਵੀਕ ਨਵੇਂ ਪ੍ਰੋਡਕਟ ਲਾਂਚਿਸ ਆ, ਜਿਹੜੀ ਉਹਨਾਂ ਨੇ ਕੋਈ ਨਵੀਂ ਸਟ੍ਰੈਟਜੀ ਲਾਂਚ ਕੀਤੀ ਆ। ਪੈਲੋ ਐਲਟੋ ਨੈਟਵਰਕ ਆ, CROX ਵਾਲੇ, ਉਹਨਾਂ ਨੇ ਵੀ ਸਪੈਸ਼ਲ ਇਨਵੈਸਟਰ ਇਵੈਂਟ ਹੋਲਡ ਕੀਤਾ ਆ। ਤੇ ਉਹ ਤੋਂ ਇਲਾਵਾ ORCL ਦੀ ਅਰਨਿੰਗਸ ਰਿਪੋਰਟ ਵੀ ਆ ਰਹੀਆਂ ਨੈਕਸਟ ਵੀਕ। ਸੋ ਆਪਾਂ ਸਾਰਿਆਂ ਨੂੰ ਪਤਾ ORCL ਡੇਟਾਬੇਸ ਜਿਹੜੀ ਕੰਪਨੀ ਆ, ਡੇਟਾਬੇਸ ਡਿਜ਼ਾਈਨਿੰਗ ਕੰਪਨੀ ਆ, ਤੇ ਇਹ ORCL ਕਾਫੀ ਪੋਪੂਲਰ ਹੈ ਆਲ ਅਰਾਊਂਡ ਦ ਵਰਲਡ, ਤੇ ਅਸੀਂ ਸਾਰੇ ਉਹਦੇ ਸੌਫਟਵੇਅਰ ਵੀ ਯੂਜ਼ ਕਰਦੇ ਹਾਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਕੰਪਿਊਟਰ ਦੇ ਥਰੂ। ਸੋ ਉਹ ਵੀ ਕਾਫੀ ਗੁੱਡ ਹੋਏਗੀ ਕਲੋਜ਼ ਵਾਚ ਕਰਨੀ ORCL ਦੀ ਅਰਨਿੰਗਸ ਦੇ ਉੱਤੇ। ਸੋ 13 ਤਰੀਕ ਨੂੰ ORCL ਦੀਆਂ ਅਰਨਿੰਗਸ ਆਉਣੀਆਂ ਆ, 14 ਤਰੀਕ ਨੂੰ FuelCell એનર્ਜੀ ਦੀਆਂ ਅਰਨਿੰਗਸ ਆਉਣੀਆਂ ਆ, 15 ਤਰੀਕ ਨੂੰ JinkoSolar ਜਿਹੜੀ ਕੰਪਨੀ ਆ, ਇਹ ਕਾਫੀ ਵੱਡੀ ਸੋਲਰ ਕੰਪਨੀ ਆ, ਇਹਨਾਂ ਦੀ ਅਰਨਿੰਗਸ ਆਉਣੀਆਂ। ਉਹ ਤੋਂ ਇਲਾਵਾ Trip.com 16 ਤਰੀਕ ਨੂੰ ਅਰਨਿੰਗਸ ਆਉਣੀਆਂ। ਮੈਨੂੰ ਜ਼ਿਆਦਾ ਉਮੀਦ ਨਹੀਂ Trip.com ਤੋਂ, ਆਈ ਥਿੰਕ ਦੇ ਮਾਈਟ ਹੈਵ ਸਮ ਬਿਟ ਆਫ ਲਿਟਲ ਕ੍ਰੈਸ਼, ਬਿਕੋਜ਼ Trip.com ਦੀ ਹੱਲੇ ਵੀ ਇਨਕਮ I don't think so they will be at that level, ਪਰ ਹੋ ਵੀ ਸਕਦਾ ਹੈ ਕਿ ਕਾਫੀ ਲੋਕਾਂ ਨੇ ਐਡਵਾਂਸ ਦੇ ਵਿੱਚ ਟ੍ਰਿਪਸ ਬੁੱਕ ਕਰਨੇ ਸ਼ੁਰੂ ਕਰ ਦਿੱਤੇ, ਤੇ ਹੋ ਸਕਦਾ ਕਿ ਉਹਨਾਂ ਦੇ ਵਿੱਚ ਸੇਲਸ ਬੂਮ ਹੋਵੇ, ਤੇ that will affect their shares very closely. So watch these earnings very closely next week. ਸੋ ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਇਸ ਵੀਕ IPOs ਦੀ ਜਿਹੜੀ ਮਾਰਕੀਟ ਆ ਬਹੁਤ ਬਿਜ਼ੀ ਹੋਣੀ ਆ। ਸਿੰਪਲ ਰੀਜ਼ਨ ਆ, ਸਤੰਬਰ ਜਦੋਂ ਆ ਜਾਂਦਾ ਕਾਫੀ ਜ਼ਿਆਦਾ ਕੰਪਨੀਜ਼ ਜਿਹੜੀਆਂ IPOs ਕਰਨਾ ਸ਼ੁਰੂ ਕਰ ਦਿੰਦੀਆਂ ਆ। ਮਾਰਕੀਟ ਦੇ ਵਿੱਚ ਆਉਣ ਦਾ ਬੈਸਟ ਟਾਈਮ ਹੁੰਦਾ ਹੈ, ਬਿਕੋਜ਼ ਬਹੁਤ ਸਾਰੀਆਂ ਇਨਵੈਸਟਮੈਂਟਸ ਜਿਹੜੀਆਂ ਆਉਣੀਆਂ ਹੁਣ ਅਗਲੇ 2-3 ਮਹੀਨੇ ਤੱਕ ਮਾਰਕੀਟ ਬਹੁਤ ਬਿਜ਼ੀ ਰਹਿਣੀ ਆ ਮਾਰਕੀਟ। ਸੋ ਜਿਹੜੀਆਂ ਕੰਪਨੀਆਂ ਦਾ IPO ਹੋਣਾ ਆ ਇਸ ਵੀਕ, ਉਹ ਹੈਗੀ ਆ ਸਪੋਰਟਸ ਰਡਾਰ SRAD, ਡਚ ਬਰੋਸ BROS, definitely healthcare corporation DH, ThoughtWorks holding TWKS, on holding ONON, Procept biorobotic PRCT, and ForgeRock FORG. ਸੋ ਇਹ ਸਾਰੀਆਂ ਕੰਪਨੀਆਂ ਜਿਹੜੀਆਂ ਨਵੀਆਂ ਹੋਣੀਆਂ ਮਾਰਕੀਟ ਦੇ ਵਿੱਚ। ਸੋ ਮੇ ਬੀ ਲੁੱਕ ਐਟ ਦ ਟ੍ਰੈਂਡਸ ਇਸ ਸੈਕਟਰ ਦੀਆਂ ਕੰਪਨੀਆਂ ਦੇ ਜਦੋਂ IPO ਹੁੰਦੇ ਆ, ਤੇ ਕੰਪਨੀਆਂ ਦੇ ਸ਼ੇਅਰਸ ਕਿੱਦਾਂ ਰਿਐਕਟ ਕਰਦੇ ਆ, ਐਂਡ ਇਸ ਕੰਪਨੀਆਂ ਦੀ ਇੱਕ ਫਾਈਨੈਂਸ਼ੀਅਲ ਕੰਡੀਸ਼ਨ ਕੀ ਆ, ਉਸ ਹਿਸਾਬ ਨਾਲ ਤੁਸੀਂ ਆਪਣਾ ਪਲਾਨ ਬਣਾ ਸਕਦੇ ਆ। ਇਹਨਾਂ IPOs ਦੇ ਵਿੱਚੋਂ ਜਿਹੜੀ ThoughtWorks ਆ ਉਹ ਬਹੁਤ ਗੁੱਡ ਕੰਪਨੀ ਆ, ਬਿਕੋਜ਼ ਉਹਦਾ ਆਈ ਥਿੰਕ ਜਿੰਨੀਆਂ ਵੀ IPOs ਹੋਣੇ ਆ ਉਹ ਸਾਰਿਆਂ ਨਾਲੋਂ ਵੱਡਾ ਉਹਦਾ ਜਿਹੜੀ ਮਾਰਕੀਟ ਕੈਪ ਆ ਉਸ ਕੰਪਨੀ ਦੀ, ਐਂਡ ਇਟਸ ਬੈਕਡ ਬਾਈ ਸੀਮਨਸ, ਜਿਹੜੀ ਕੰਪਨੀ ਸਾਨੂੰ ਸਾਰਿਆਂ ਨੂੰ ਪਤਾ ਸੀਮਨਸ, ਤੇ ਉਹਦੀ ਆਈ ਥਿੰਕ ਇਫ ਆਮ ਨਾਟ ਰੋਂਗ ਉਹਦੀ ਐਵਰੇਜ ਵੈਲਿਊ 6 ਬਿਲੀਅਨ ਤੋਂ ਉੱਪਰ ਹੋਣੀ ਚਾਹੀਦੀ ਹੈ ਇਹਦੇ IPO ਦੀ। ਸੋ ਵਿਚ ਸ਼ੋਜ਼ ਇਸ ਕੰਪਨੀ ਦੀ ਕਾਫੀ ਗੁੱਡ ਪ੍ਰੋਗਰੈਸ ਹੋ ਸਕਦੀ ਆ।
ਉਹ ਤੋਂ ਇਲਾਵਾ ਕਾਫੀ ਕੰਪਨੀਆਂ ਡਿਵੀਡੈਂਡ ਵੀ ਪੇਡ ਕਰ ਰਹੀਆਂ, ਜਿਨ੍ਹਾਂ ਦੇ ਵਿੱਚੋਂ JP Morgan ਆ, 5th Third Bondcorn ਆ, Texas Instrument ਆ, US Bondcorp ਆ, ਤੇ Microsoft ਵੀ ਪੇ ਕਰ ਰਿਹਾ ਆਪਣਾ ਡਿਵੀਡੈਂਡ ਨੈਕਸਟ ਵੀਕ। ਤੇ ਉਹਦੇ ਤੋਂ ਇਲਾਵਾ ਇਨੋਵੇਟਿਵ ਇੰਡਸਟਰੀਅਲ, ਉਹਨਾਂ ਦਾ ਵੀ ਡਿਵੀਡੈਂਟ ਆ ਰਿਹਾ, ਤੇ ਸਟੋਰ ਕੈਪੀਟਲ ਦਾ ਵੀ ਡਿਵੀਡੈਂਟ ਪੇਡ ਨੈਕਸਟ ਵੀਕ। ਸੋ ਕਾਫੀ ਡਿਵੀਡੈਂਟਸ ਗੈਟ ਪੇਡ ਨੈਕਸਟ ਵੀਕ ਐਜ਼ ਵੈਲ। ਇਹ ਤੋਂ ਇਲਾਵਾ ਜਿਹੜਾ ਇੱਕ ਬਹੁਤ ਇੰਪੋਰਟੈਂਟ ਤੁਸੀਂ ਨਿਗਾਹ ਰੱਖ ਸਕਦੇ ਆ, ਇਸ FDA ਜਿਹੜੇ ਈਵੈਂਟ ਹੁੰਦੇ ਆ, ਜਿਹੜੀ ਫੂਡ ਡਰੱਗ ਅਥਾਰਟੀ ਆ ਅਮਰੀਕਾ ਦੀ, ਉਹਨਾਂ ਦੇ ਦੇ ਗੋਟ ਰਿਵਿਊ ਔਨ ਐਕਸ਼ਨ ਡੇਟ ਔਨ ਕੈਲੀਡੇਟਾਸ ਥੋਰੋਪੈਟਿਕਸ CALT, ਤੇ ਨੋਫਕੋਨ ਫॉर IGA ਜਿਹੜੀ ਉਹਨਾਂ ਦੀ ਆ 15 ਸਤੰਬਰ ਨੂੰ ਇਹਨਾਂ ਦੇ ਡਿਸੀਜ਼ਨ ਆਉਣੇ ਆ। ਤੇ ਉਹ ਤੋਂ ਇਲਾਵਾ FDA ਦੀ ਐਡਵਾਈਜ਼ਰੀ ਕਮੇਟੀ ਦੀ ਜਿਹੜੀ ਮੀਟਿੰਗ ਆ ਉਹ ਡਿਸਕਸ ਕਰਨ ਲਈ ਕਿ ਫਾਈਜ਼ਰ ਦੀ ਜਿਹੜਾ 3rd ਬੂਸਟਰ ਸ਼ਾਟ ਹੈ ਉਹਨੂੰ ਪਰਮਿਸ਼ਨ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ, ਕਿਉਂਕਿ ਜੇ ਫਾਈਜ਼ਰ ਨੂੰ ਇਹ ਬੂਸਟਰ ਸ਼ਾਟ ਦੀ ਪਰਮਿਸ਼ਨ ਮਿਲ ਜਾਂਦੀ ਤਾਂ ਫਾਈਜ਼ਰ ਦੇ ਸ਼ੇਅਰ ਕਾਫੀ ਜ਼ਿਆਦਾ ਗੁੱਡ ਪ੍ਰੋਗਰੈਸ ਕਰਨਗੇ। ਉਹ ਤੋਂ ਇਲਾਵਾ ਵੀ ਜਿਹੜੀ FDA ਆ ਉਹਨੇ ਹੋਰ ਜਿਹੜੇ ਉਹਦੇ ਡਿਸੀਜ਼ਨ ਆ ਸਕਦੇ ਆ ਰਿਗਾਰਡਿੰਗ ਜਿਹੜੇ ਆ ਫਲੋਰਿਸ਼ ਪੈਡੀਟਰਿਕ ਐਸਫੋਕਲ ਐਸਟਰੀਆ ਡਿਵਾਈਸ। ਇਹ ਮੈਨੂੰ ਸੌਰੀ ਮੈਂ ਪ੍ਰੋਨਾਊਂਸ ਨਹੀਂ ਕਰ ਸਕਦਾ, ਇਸ ਕਾਫੀ ਕੰਪਲੀਕੇਟਡ ਜਿਹਾ ਵਰਡ ਆ, ਬਟ ਇਹ ਕੁੱਕ ਮੈਡੀਕਲ ਕੰਪਨੀ ਆ ਜਿਹੜੀ ਇਹ ਡਿਵਾਈਸ ਬਣਾਈ ਆ। ਇਹ ਡਿਵਾਈਸ ਹਰਡ ਇਟ ਦੇ ਵੇਟਿੰਗ ਫॉर ਵੈਰੀ ਲੌਂਗ ਟਾਈਮ ਫਰੋਮ FDA। ਤੇ ਉਹ ਤੋਂ ਇਲਾਵਾ ਬਾਇਓਜੈਨ ਦੀ ਵੀ ਪਰਮਿਸ਼ਨ ਹੋ ਸਕਦੀ ਹੈ SB11 ਬਾਰੇ, ਤੇ ਜਿਹੜੀ ਬਾਇਓਸਿਮਿਲਰ ਆਫ anti-VEGF ਥੈਰੇਪੀ ਆ ਲੂਸੈਂਟਿਕ, ਉਹਦੀ ਵੀ ਪਰਮਿਸ਼ਨ ਆ ਸਕਦੀ ਆ। ਸੋ ਇਹ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਬਹੁਤ ਧਿਆਨ ਨਾਲ ਨਿਗਾਹ ਰੱਖ ਸਕਦੇ ਆ, ਤੇ ਯੂ ਕੈਨ ਮੇਕ ਗੁੱਡ ਮਨੀ ਇਫ ਯੂ ਮੇਕ ਅ ਗੁੱਡ ਸਟ੍ਰੈਟਜੀ ਅਕੋਰਡਿੰਗ ਟੂ ਇਹਨਾਂ ਨੂੰ ਪਰਮਿਸ਼ਨ ਮਿਲਦੀ ਆ ਜਾਂ ਨਹੀਂ ਮਿਲਦੀ। ਸੋ ਨੋਰਮਲੀ ਜਿੱਦਾਂ FDA ਦੇ ਜਿਹੜੇ ਈਵੈਂਟਸ ਹੁੰਦੇ ਆ ਉਹ ਇੱਦਾਂ ਹੁੰਦੇ ਕਿ ਤੁਹਾਨੂੰ ਜਦੋਂ ਪਤਾ ਲੱਗਦਾ ਕਿ ਇਸ ਕੰਪਨੀ ਨੂੰ ਪਰਮਿਸ਼ਨ ਮਿਲੀ ਆ ਜਾਂ ਕਿਸੇ ਚੀਜ਼ ਦੀ ਵਿਦਾਊਟ ਐਨੀ ਰਿਸਟ੍ਰਿਕਸ਼ਨਸ, ਜਾਂ ਇਸ ਕੰਪਨੀ ਨੂੰ ਕਿਸੇ ਹੋਰ ਸ਼ਰਤਾਂ ਤੋਂ ਇਲਾਵਾ ਕੋਈ ਜ਼ਿਆਦਾ ਸ਼ਰਤਾਂ ਨਹੀਂ ਰੱਖੀਆਂ ਗਈਆਂ ਇਹਨਾਂ ਦੇ ਟ੍ਰੀਟਮੈਂਟ ਬਾਰੇ ਜਾਂ ਇਹਨਾਂ ਦੀ ਮੈਡੀਸਨ ਬਾਰੇ, ਹੈਵਿੰਗ ਦੈਟ ਕਲੀਅਰ ਪਰਮਿਸ਼ਨ ਮੀਨਸ ਇਹਨਾਂ ਦੀ ਕੰਪਨੀਆਂ ਦੇ ਸ਼ੇਅਰ ਜਿਹੜੇ ਆ ਉਹ ਭਾਵੇਂ ਟੈਂਪਰੇਰੀਲੀ ਸੋਰ ਕਰਨ ਉਹ ਜ਼ਰੂਰ ਉੱਠਦੇ ਹੁੰਦੇ ਆ। ਸੋ ਬਹੁਤ ਕਲੋਜ਼ਲੀ ਇੱਦਾਂ ਦੀ ਚੀਜ਼ਾਂ ਦੀ ਵਾਚ ਕਰੀ ਦੀ ਹੁੰਦੀ ਆ, ਐਂਡ ਟੂ ਮੇਕ ਅ ਕੁਇਕ ਮਨੀ ਜਿਹਨਾਂ ਨੇ ਜਿੱਦਾਂ ਡੇ ਟ੍ਰੇਡਿੰਗ ਕਰਦੇ ਹੁੰਦੇ ਜਿੱਦਾਂ ਆਪਾਂ। ਸੋ ਇਹਨਾਂ ਕੰਪਨੀਆਂ ਦੇ ਉੱਤੇ ਬਹੁਤ ਨਿਗਾਹ ਰੱਖੀ ਦੀ ਆ। ਸਿੰਪਲ ਰੀਜ਼ਨ ਇਜ਼ ਕਿ ਇਨ ਫਿਊ ਮਿਨਟਸ ਫਿਊ ਆਵਰਸ ਤੁਸੀਂ ਯੂ ਐਂਡ ਅਪ ਮੇਕਿੰਗ ਅ ਗੁੱਡ ਅਮਾਊਂਟ ਆਫ ਮਨੀ, ਐਂਡ ਜਦੋਂ ਲੱਗਦਾ ਕਿ ਯਾਰ ਟੌਪ ਦੇ ਉੱਤੇ ਸ਼ੇਅਰ ਜਾ ਕੇ ਹੁਣ ਦੇ start coming down, and that's it, that's the right time to get out of them as well. So ਕਾਫੀ ਬਿਜ਼ੀ ਆ ਨੈਕਸਟ ਵੀਕ। ਉਸ ਤੋਂ ਇਲਾਵਾ ਅਗਲੇ ਵੀਕਸ ਵੀ ਕਾਫੀ ਬਿਜ਼ੀ ਹੋਣੇ ਆ, ਸੋ ਮੈਂ ਅਪਡੇਟ ਕਰਦਾ ਰਹੂੰਗਾ ਰੈਗੂਲਰਲੀ, and I hope you guys enjoy your trading journey and make a lot of money next week. Thank you.